प्यार भरी मेरी सत श्रीकाल जी। बहुत बहुत थोड़ा धन्यवाद जी समा करने वास्ते। सर सब तो पहला तो गल करते हैं जी, हुणे हुणे कुछ समा पहला सुखबीर बादल साहब सिट के सामने शाम पेश होए और लगभग तीन घंटे कहिंदे जी चली है उन्हां दी पुछताछ की आख्या उन्हें बाद विच जां सिट ने कोई बाद विच कोई प्रतिक्रम दिता होवे जी। देखो पहली गल तां इही नहीं समझ आया कि वो सिट दी पेशी ते गए सी जां किसे ब्याह शादी मेले च गए सी, जिवें कत्थ लैके गए, इह कोई शक्ति प्रदर्शन नहीं सी। सुखबीर बादल होरां नूं खुद चाहीदा सी कि अपने लीडरां नूं अपने वर्करां नूं अपील कर दे कि भाई मैं किसे मजबे च नहीं चलिया, किसे मजारे च प्रदर्शन च नहीं चलिया, मैं सदे ते चलिया ते मैं उत्थे अपनी गल करके आवांगा। सो आ ताम झाम लैके जाण वाला जिहड़ा पोलिटिकली रिवाज है, इस दे उत्ते भी मतलब कि कितना कितने गंभीरता नाल सोचना चाहीदा। जिहड़ी तां गलबात है, अज उहनां नूं मतलब कि बुलाया गया सीगा जिहड़ा बहिबल कलां गोलीकांड है, जदों कि कोटकपुरा गोलीकांड जिहनां नूं पहलां बुलाया सी उस दिन उत्थे पेश नहीं होए ते अगली उहनां नूं तरीक मिल गई आ, ते अज पर बहिबल कलां च वी उहनां नूं तलब कर लिया सी, उस मामले चों अज पेश होए ते नौनैल सिंह दी अगवाई सिट आ उस सिट दे हवाले नाल उहनां तों पुछगिछ होई ते तीन घंटे कहिंदे मैनूं पुछिया जी, ते सिर्फ तों सिर्फ कहिंदे जी इस गल लई है कि असीं आप आम आदमी पार्टी सरकार काम नहीं कर रही, कुछ वो फेल हो गई जी, असीं उस पर सवाल चुकदे आ, तां मैनूं कहिंदे राजनीतिक तौर ते तंग किया जा रहा। पर जनाब ये क्यों भुल जाते हैं सुखबीर बादल जी के तुसी गृह मंत्री सी जदों तारा वापरिया, जदों बरतारा वापरिया, जदों दो नौजवान अजाई जान गवा गए, सो इसलिए उस मसले से तुहानूं पुछगिछ हो रही है कि भाई थोनू क्यों नहीं पता गृह मंत्री हुंदिया, जे पता सी तां तुसी की एक्शन किया। सो इसलिए मैनूं लग रहा कि सुखबीर बादल हो रही इस मसले नूं पूरा राजनीतिक रंग भी देना चाहते हैं, वो चाहते हैं कि लोगों च मैं इसनूं इस नजरिए तो प्रचारा, पर अज तीन घंटे की पुछगिछ तो बाद थोड़ा मतलब कि फिक्रमंदी जरूर अकाली दल च देखी जा रही है, और अकाली दल के अंदर ये चर्चावं उत्थे आम तौर पर खड़े लीडर च उसर मुसर दौरान भी यह चर्चा होंगे रही कि भाई कांग्रसियों के ना तो खासे ने कि हूँ अपने बाई जी का नंबर तो नहीं होगा। सो आ जी चर्चा है इसने कितना कितने अकाली दल की फिक्रमंदी पाई है, और बेशक आम आदमी पार्टी आप हूँ कई मसलों से लगातार घिरती जा रही है, पर अज की सुखबीर बादल को तलब करने तो लोगों थोड़ा जा एक बार फिर ध्यान च यह मुद्दा आया, जो गंभीर मुद्दा है बेअदबी वाला मामला, और मामला एक बार फिर लोगों के जहन च दोबारा वो सरगर्मी आया क्योंकि ये अंदर धुर अंदर तक मतलब कि पीड़ देने वाला मुद्दा है जिन्होंने लोग चाहते हैं शिद्दत नाल कि दोषी फड़े जाण और दोषियों को सजा हो। सो इस मामले सुखबीर बादल की पुछगिछ तो बाद कई लोगों को लगा कि सही कदम है इस गलते अगे बढ़ना चाहिए, पर यह राजनीतिक ड्रामा खिंचिया ना जाए, बस इस राजनीतिक ड्रामे का रूप दिता जाए, तसली ना पुछगिछ होनी चाहिए है, होर जे संबंधित लोग ने उन्होंने पुछगिछ होनी चाहिए है, वो तो बाद जे दोषियों के चेहरे उभर के सामने आने उन्होंने फिर सजावं मिलनिया चाहिए। ये कितने ना कितने परसैप्शन जी है ना जी इस मुद्दे ना जुड़ी हुण यह बन गई है कि इस इंसाफ ता ही मिलेगा जे बादल परिवार तक सेक पहुंचता, तो अगर इन्वेस्टिगेशन उत्थे तक नहीं पहुंचती वो चार्जशीट उन्होंने को नहीं हुंदा, तो जिन्ना मर्जी गवर्नमेंट जोर ला लै कोई भी गवर्नमेंट हो ABCD वो इदा लगेगा कि ये जरा इन्ना पोलिटिसाइज हो चुका है, इन्ना मीडिया प्रचारिया जा चुका है, इस तरह की जजमेंट पहले ही हो चुकी है कि अगर उत्थे तक कानून नहीं पहुंचता तो इदा लगेगा कि इंसाफ नहीं मिलिया। बिल्कुल तुसी ये गल बिल्कुल दुरुस्त फरमाई है, लोग अपने मन च फैसला भी दे चुके ने ते सजा भी सुना चुके ने, यस इच कोई दो राय नहीं, लोगों ने अपने वालों दोषी करार दिते हुए ने, उन्होंने राजनीतिक चेहरे भी पोलिटिकल मतलब के तौर पर भी चेहरे दागी ऐलान के उन्होंने सजा दी हुई है, उन्होंने अफसरशाही भी मार की हुई है, तो इसलिए उन्होंने लोगों के फैसले हुए हुए हैं, पर लोगों ने उस कटहरे च कैप्टन की सरकार भी लिया के खड़ा किया हुआ है, ये भी ना भूलो कि गल्ला बादलों तक नहीं, लोग कैप्टन तक भी लिया रहे हैं कि भाई तू भी वो धोखा किया। सो इस बिल्कुल तुहाडा कहना तो दुरुस्त है, पर सरकार की जिम्मेवारी होंगी है कि वह पूरी तनदेही नाल जांच करे, ये गल दुरुस्त है कि असी नहीं असी उस जजमेंट च भावना च बह के यह नहीं कहते कि सुखबीर नहीं बरके फड़ाते गुरु ग्रंथ साहब के, सुखबीर नहीं खिलारते, पर सुखबीर इस गल लई तां जवाब दे ना कि तुसी कीता की उस घटना तो बाद तुसी की कीता, फड़न दोषियों को कार्रवाई की कीती, महाराणी प्रनीत कौर दे खाते चो कुछ पैसे गायब हो जाते हैं, तो पैसे गायब होने तो बाद कढ़ाउण दे लई तुरंत कार्रवाई होंदी है, तो दो घंटिया चार घंटिया पैसे बरामद कर ले जाते हैं, बंदे फड़ ले जाते हैं। सो जेकर पुलिस पंजाब की इन्नी तेज है तो हुण तक वह पुलिस पंजाब दे विच बेअदबी मामले के असली दोषियों क्यों नहीं फड़ सकी, वो क्यों नहीं तत् सामने लिया सकी, इसलिए उस मामले सुखबीर बादल तो पुछ
ਕਿ ਬਤੌਰ ਗ੍ਰਹਿ ਮੰਤਰੀ ਹੁੰਦਿਆਂ ਸਰਕਾਰ ਦੇ ਮੁਖੀ ਹੁੰਦਿਆਂ ਤੁਸੀਂ ਕਿਉਂ ਨਹੀਂ ਇਨਸਾਫ ਤੱਕ ਜਾ ਸਕੇ? ਆਹ ਦੋਸ਼ੀ ਕੌਣ ਹੈ? ਉਸ ਘਟਨਾ ਨੂੰ ਅੰਜਾਮ ਦੇਣ ਪਿੱਛੇ ਕੌਣ ਹੈ? ਉਸ ਮਾਮਲੇ 'ਚ ਨਿਰਪੱਖ ਜਾਂਚ ਹੋਣੀ ਚਾਹੀਦੀ ਆ, ਔਰ ਉਸ ਮਾਮਲੇ 'ਚ ਜਿਹੜਾ ਮਰਜ਼ੀ ਹੋਵੇ, ਚਾਹੇ ਚਾਹੇ ਜੇ ਹੈਗੇ ਨੇ ਤਾਂ ਦੋਸ਼ੀ ਇਹਨੇ ਤਾਂ ਅੰਦਰ ਜਾਣ, ਜੇ ਦੋਸ਼ੀ ਨਹੀਂ ਹੈਗੇ ਤਾਂ ਅਸਲੀ ਦੋਸ਼ੀ ਵੀ ਫੜੇ ਜਾਣ। ਪਰ ਇਸ ਮਾਮਲੇ 'ਚ ਕਦੇ ਭੱਜ ਨਹੀਂ ਸਕਦੇ ਕਿ ਪੁਲਿਸ ਤੁਹਾਡੀ ਸੀ, ਤੁਹਾਡੇ ਕੋਲ ਕੰਟਰੋਲ ਸੀ, ਉਹਦੇ ਬਾਵਜੂਦ ਗੋਲੀਆਂ ਚਲਾਉਣ ਦੇ ਆਰਡਰ ਕੌਣ ਦਿੰਦਾ? ਅੱਜ ਤੱਕ ਨਹੀਂ ਜਵਾਬ ਮਿਲਿਆ, ਤੇ ਉਸ ਤੋਂ ਬਾਅਦ ਦੋਸ਼ੀ ਕਿਹਨੇ ਲੁਕਾਏ ਬਚਾਏ, ਉਹ ਅੱਜ ਤੱਕ ਜਵਾਬ ਨਹੀਂ ਮਿਲਿਆ। ਉਸ ਮਾਮਲੇ 'ਚ ਸੁਖਬੀਰ ਬਾਦਲ ਸਵਾਲਾਂ ਦੇ ਘੇਰ 'ਚ ਰਹਿਣਗੇ, ਪਰ ਜਨਤਾ ਨੇ ਇਹ ਮੰਨ ਲਿਆ ਕਿ ਅਸੀਂ ਤਦੇ ਇਨਸਾਫ ਮੰਨਾਂਗੇ ਜਦੋਂ ਬਾਦਲ ਟੱਬਰ ਅੰਦਰ ਹੋਊਗਾ। ਇਹ ਗੱਲ ਤੁਹਾਡੀ ਬਿਲਕੁਲ ਦਰੁਸਤ ਹੈ। ਬਿਲਕੁਲ ਜੀ। ਨੈਕਸਟ ਗੱਲ ਇਹ ਜੀ ਕਿ ਕਹਿੰਦੇ ਅਕਾਲ ਤਖ਼ਤ ਦੇ ਜਥੇਦਾਰ ਸਹਿਬਾਨ ਤੇ ਕੁਝ ਇੱਕ ਜਿਹੜੇ ਜਿਹੜੇ ਕ੍ਰਿਸਚੀਅਨ ਜਿਹੜੇ ਪਾਸਟਰ ਨੇ ਉਹਨਾਂ ਦੇ ਵਿੱਚ ਮੁਲਾਕਾਤ ਹੋਈ ਹੈ ਅਨੰਦਪੁਰ ਸਾਹਿਬ ਦੇ ਬੰਦ ਕਮਰਾ ਮੀਟਿੰਗ। ਉਹ ਤੋਂ ਬਾਅਦ ਕਹਿੰਦੇ ਜੀ ਕੁਝ ਇੱਕ ਹਰਕਤ 'ਚ ਆਏ ਨੇ ਕ੍ਰਿਸਚੀਅਨ ਪਾਦਰੀ, ਉਹਨੇ ਕਿਹਾ ਜੀ ਕਿ ਜਿਹੜਾ ਡਰਾਮਾ ਬੰਦ ਹੋਣਾ ਚਾਹੀਦਾ ਧਰਮ ਪਰਿਵਰਤਨ ਦਾ, ਔਰ ਨਾਲ ਦੀ ਨਾਲ ਜਿਹੜਾ ਹੀਲਿੰਗ ਇੱਕ ਜੰਤਰ ਮੰਤਰ ਦੀ ਤਰ੍ਹਾਂ ਦੱਸਿਆ ਜਾਂਦਾ ਜੀ ਕਿ ਆਹ ਹੀਲ ਕਰਤਾ ਇਹਨੂੰ ਇਸ ਤਰ੍ਹਾਂ ਦਾ ਅਸੀਂ ਜਿਹੜਾ ਜੀ ਰਾਹਤ ਦੇ ਤੀ, ਇਹਨਾਂ ਚੀਜ਼ਾਂ ਤੋਂ ਸਾਨੂੰ ਲੰਬੇ ਹੋਣਾ ਚਾਹੀਦਾ। ਕੀ ਲੱਗਦਾ ਜੀ ਕਿਹਦੇ ਨਾਲ ਪੰਜਾਬ ਦੇ ਵਿੱਚ ਕੋਈ ਸਦਭਾਵਨਾ ਬਣੀ ਰਹੇਗੀ, ਕੁਝ ਇੰਨਾ ਕੋਈ ਚੰਗਾ ਫੈਸਲਾ ਸਾਹਮਣੇ ਆਉਂਦਾ ਨਜ਼ਰ ਆਉਂਦਾ ਜੀ? ਬਿਲਕੁਲ, ਆਸ ਜਾਗੀ ਹੈ ਜੀ। ਇੱਕ ਵਾਰ ਮਤਲਬ ਕਿ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਸਾਂਝੀ ਪ੍ਰੈਸ ਕਾਨਫਰੰਸ ਕੀਤੀ। ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੀ ਸੀਗੇ, ਅਨੰਦਪੁਰ ਸਾਹਿਬ ਦੇ ਜਥੇਦਾਰ ਵੀ ਸੀ, ਸ਼੍ਰੋਮਣੀ ਕਮੇਟੀ ਮੈਂਬਰ ਵੀ ਸੀ, ਤੇ ਉਧਰੋਂ ਉਹਨਾਂ ਦੇ ਪਾਦਰੀ ਔਰ ਜਿਹੜੇ ਹੋਰ ਨੁਮਾਇੰਦੇ ਨੇ ਉਹ ਵੀ ਵੱਡੀ ਗਿਣਤੀ 'ਚ ਤੇ ਮੌਜੂਦ ਸਨ, ਤੇ ਉਹਨਾਂ ਦੇ ਵਿੱਚ ਲੰਬੀ ਚਰਚਾ ਹੋਈ। ਲੰਬੀ ਚਰਚਾ ਬੈਠਕ ਤੋਂ ਬਾਅਦ ਇਸ ਮਸਲੇ ਦੇ ਉੱਤੇ ਫਿਰ ਦੁਬਾਰਾ ਮੀਡੀਆ 'ਚ ਵੀ ਆਏ, ਤੇ ਆਸ ਜਗਾਈ ਗਈ ਹੈ ਦੋਵੇਂ ਪਾਸਿਓਂ ਕਿ ਹੁਣ ਇਸ ਮਸਲੇ ਦੇ ਉੱਤੇ ਕੁਛ ਚੰਗਾ ਕਦਮ ਅੱਗੇ ਵਧਿਆ ਜਾ ਸਕਦਾ। ਸੋ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਸਲੇ ਨੂੰ ਨਜਿੱਠਦੇ ਕਿਵੇਂ ਨੇ, ਕਿਉਂਕਿ ਬਹੁਤ ਅਹਿਮ ਪਹਿਲੂ ਹੈ ਕਿ ਇਕੱਲਾ ਮਸਲਾ ਧਰਮ ਪਰਿਵਰਤਨ ਦਾ ਨਹੀਂ ਹੈ, ਇਹ ਸਾਡੀ ਸਾਂਝੀ ਵਾਲਤਾ ਦਾ ਮਸਲਾ ਵੀ ਹੈ। ਇਹ ਪੰਜਾਬ ਏਕੇ ਦਾ ਸਵਾਲ ਵੀ ਇੱਥੇ ਖੜਾ, ਕਿਉਂਕਿ ਜਿਸ ਢੰਗ ਨਾਲ ਪੰਜਾਬੀਆਂ ਦੀ ਵਰਗ ਵੰਡ ਕੀਤੀ ਜਾ ਰਹੀ ਹੈ, ਜਾਂ ਜਿਸ ਢੰਗ ਨਾਲ ਕੇਂਦਰ ਵੀ ਚਾਹੁੰਦਾ ਹੈ, ਬੀਜੇਪੀ ਵੀ ਚਾਹੁੰਦੀ ਹੈ ਕਿ ਅਸੀਂ ਇਹ ਜਚਾ ਦਈਏ ਗੱਲ ਕਿ ਪੰਜਾਬ ਤੇ ਪੰਜਾਬੀ ਸਿਰਫ ਸਿੱਖਾਂ ਦੀ ਉਹ ਹੈ, ਤਾਂ ਕਿ ਉਹ ਭਾਈਚਾਰੇ ਨੂੰ ਵੀ ਅਸੀਂ ਅੱਡ ਕਰਕੇ ਹਿੰਦੂਆਂ ਨੂੰ ਈਸਾਈਆਂ ਨੂੰ ਪਹਿਲਾਂ ਹੀ ਅੱਡ ਕਰ ਲਈਏ। ਸੋ ਇਸ ਵਰਗ ਵੰਡ ਤੋਂ ਵੀ ਪੰਜਾਬ ਨੇ ਸੁਚੇਤ ਰਹਿਣਾ ਕਿ ਭਾਈ ਪੰਜਾਬ ਸ਼ਬਦ ਹੈ, ਜਿਹੜਾ ਵੀ ਕਿਸੇ ਖਿੱਤੇ 'ਚ ਜਨਮਿਆ ਉਹ ਪੰਜਾਬੀ ਹੈ, ਜੇ ਕੋਈ ਬਿਹਾਰ 'ਚ ਜਨਮਿਆ ਤਾਂ ਉਹ ਬਿਹਾਰੀ ਹੈ, ਚਾਹੇ ਉਹ ਧਰਮ ਦਾ ਮਸਲਾ ਨਹੀਂ ਹੁੰਦਾ, ਇਹ ਭਾਸ਼ਾ ਦਾ ਇਲਾਕੇ ਦਾ ਮਸਲਾ ਹੁੰਦਾ। ਸੋ ਇਸ ਮਸਲੇ ਦੇ ਉੱਤੇ ਪੰਜਾਬ ਨੂੰ ਇੱਕ ਸੁਰ 'ਚ ਰਹਿਣਾ, ਤੇ ਜਿਹੜਾ ਆਹ ਚਾਹੇ ਡੇਰਾ ਬਿਆਸ ਵਾਲਾ ਮਾਮਲਾ ਹੈ, ਤੇ ਚਾਹੇ ਆਹ ਪਾਦਰੀਆਂ ਵਾਲਾ ਜਾਂ ਇਹਦੇ ਵਾਲਾ ਮਾਮਲਾ ਹੈ ਕਿ ਹਾਂਜੀ ਧਰਮ ਪਰਿਵਰਤਨ ਵਾਲਾ, ਸੋ ਇਹਦੇ ਵਿੱਚ ਗੌਰ ਕਰਨ ਵਾਲੀ ਗੱਲ ਇਹੀ ਹੈ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਰਾਜਨੀਤਿਕ ਪਾਰਟੀਆਂ ਨੂੰ ਇਹਦਾ ਫਾਇਦਾ ਬਹੁਤ ਹੁੰਦਾ ਹੈ, ਖਾਸ ਕਰ ਭਾਜਪਾ ਨੂੰ ਇਸ ਮਸਲੇ 'ਚੋਂ ਕੁਛ ਨਾ ਕੁਛ ਨਿਕਲਦਾ ਮਹਿਸੂਸ ਹੁੰਦਾ ਕਿ ਜੇਕਰ ਇਹ ਪਾੜ ਪਿਆ ਰਹਿੰਦਾ ਤਾਂ ਉਹਨਾਂ ਨੂੰ ਫਾਇਦਾ। ਇਸ ਮਸਲੇ 'ਤੇ ਉਹਨਾਂ ਨੇ ਸੋਚਣਾ ਕਿ ਪੰਜਾਬ ਹਿੱਤ ਵਿੱਚ, ਆਪਣੇ ਆਪਣੇ ਧਰਮ ਦੇ ਹਿੱਤ ਵਿੱਚ, ਔਰ ਸਾਂਝੀ ਵਾਲਤਾ ਦੇ ਹਿੱਤ ਵਿੱਚ ਮਸਲਾ ਹੈ, ਇਸੇ ਢੰਗ ਨਾਲ ਜਿੱਤਣ ਦੀ ਲੋੜ ਹੈ। ਪਰ ਉਹ ਕੋਝੀਆਂ ਹਰਕਤਾਂ ਜਿਹੜੀਆਂ ਲਾਲਚ ਦੇ ਕੇ ਧਰਮ ਪਰਿਵਰਤਨ ਵਾਲੀਆਂ ਨੇ ਉਹ ਰੋਕਣ ਵੱਲ ਵਧਣਾ ਪਏਗਾ। ਇਸ ਮਸਲੇ 'ਤੇ ਈਸਾਈ ਭਾਈਚਾਰੇ ਨੂੰ, ਉਹਨਾਂ ਦੇ ਨੁਮਾਇੰਦਿਆਂ ਨੂੰ, ਸਿਰਦ ਲੋਕਾਂ ਨੂੰ ਖੁਦ ਸਾਹਮਣੇ ਆਉਣਾ ਪਏਗਾ ਕਿ ਭਾਈ ਆਪਣੀ ਇੱਛਾ ਨਾਲ ਕੋਈ ਕਿਤੇ ਜਾਂਦਾ ਤਾਂ ਜਾਵੇ, ਪਰ ਤੁਸੀਂ ਉਸ ਦੇ ਵਿੱਚ ਲਾਲਚ ਦਾ ਜਿਹੜਾ ਮਿੱਠਾ ਘੋਲਦੇ ਹੋ ਉਸ ਦੇ ਨਾਲ ਜਿਹੜੀ ਗੜਬੜ ਹੁੰਦੀ ਹੈ ਉਹ ਜਿਹੜੀ ਸ਼ਕਤੀਆਂ ਦੀ ਗੱਲ ਹੈ। ਫਿਰ ਉਹ ਸ਼ਕਤੀਆਂ ਉਦਣ ਲੋਕਾਂ ਨੇ ਪੁੱਛਿਆ ਕਿ ਕਿਉਂ ਨਹੀਂ ਕੰਮ ਆਈਆਂ ਜਦੋਂ ਮਤਲਬ ਤੁਸੀਂ ਕਹਿੰਦੇ ਵੀ ਸਾਡੇ ਤੇ ਹਮਲਾ ਕੀਤਾ, ਤੇ ਉਦਣ ਉਹ ਸ਼ਕਤੀਆਂ ਨਾਲ ਰੋਕ ਲੈਂਦੇ। ਸੋ ਇਸ ਲਈ ਉਹ ਸਵਾਲ ਖੜਾ ਹੋਇਆ, ਔਰ ਉਹ ਸਿਆਣੀ ਗੱਲ ਹੈ ਜੇਕਰ ਕਿਸੇ ਨੇ ਗੱਲ ਸਾਹਮਣੇ ਆ ਕੇ ਕੀਤੀ ਹੈ। ਤੇ ਇਸ ਮਸਲੇ ਤੇ ਹੁਣ ਈਸਾਈ ਭਾਈਚਾਰੇ ਨੂੰ ਵੀ ਸੋਚਣਾ ਪੈਣਾ, ਔਰ ਸਿੱਖ ਭਾਈਚਾਰੇ ਦੇ ਨੁਮਾਇੰਦਿਆਂ ਨੂੰ, ਹੋਰ ਵੱਖ ਵੱਖ ਧਰਮਾਂ ਦੇ ਨੁਮਾਇੰਦਿਆਂ ਨੂੰ ਇਸ ਮਸਲੇ ਨੂੰ ਨਿਮਰਤਾ ਨਾਲ, ਸਹਿਜਤਾ ਨਾਲ ਨਜਿੱਠਣਾ ਪਏਗਾ। ਜੀ ਭਾਈ, ਦੇਖੋ ਜੀ, ਪੰਜਾਬ ਦੀ ਜਿਹੜੀ ਜਿਹੜਾ ਪੰਜਾਬ ਦਾ ਏਕ ਆ, ਜਿਹੜਾ ਪੰਜਾਬ ਦੀ ਪੰਜਾਬੀਅਤ ਹੈ, ਉਹ ਤੋਂ ਤਾਂ ਦੁਨੀਆਂ ਬਹੁਤ ਤੰਗ ਹੈ ਜੀ, ਕਿਉਂਕਿ 84 ਦਾ ਦੌਰ ਆਇਆ, ਕਿੰਨਾ ਕੁਛ ਕਤਲੋ ਗਾਰਦ ਬਾਹਰਲੇ ਸੂਬਿਆਂ 'ਚ ਹੋਈ, ਪਰ ਪੰਜਾਬ ਵਿੱਚ ਕਿਸੇ ਨੇ, ਇਹ ਗੱਲ ਤੁਹਾਡੀ ਦਰੁਸਤ ਹੈ, ਬਿਲਕੁਲ ਹਾਂਜੀ। ਔਰ ਇਸ ਤੋਂ ਅੱਗੇ ਤਾਂ ਆਪਾਂ ਹੁਣ ਨੈਕਸਟ ਗੱਲ ਕਰਦੇ ਹਾਂ ਉਹੀ ਜੀ, ਰਾਜ ਸਵਾਮੀ ਵਾਲੀ। ਦੇਖੋ ਜਿਹੜੇ ਨਿਹੰਗ ਸਿੰਘ ਨੇ ਜੀ, ਉਸ ਇਲਾਕੇ ਦੇ ਲੋਕਾਂ ਨਾਲ ਗੱਲ ਕਰੋ, ਹੈਗੀ ਉਹਨਾਂ ਦੀ ਗੱਲ, ਜਿਹੜਾ ਗਾਈਆਂ ਲੈ ਕੇ ਇੱਧਰ ਉੱਧਰ ਭਰਮਣ ਕਰਦੇ, ਉਹ ਬੁਰਾ ਫਸਲਾਂ ਵਗੈਰਾ ਬਹੁਤ ਨੁਕਸਾਨ ਕਰਦੇ। ਪਿੱਛੇ ਜੇ ਤੁਹਾਨੂੰ ਯਾਦ ਹੋਵੇਗਾ ਕਿ ਇੱਕ ਵਿਅਕਤੀ ਉਹਨਾਂ ਨੇ ਸਿਰ 'ਚ ਕੁਛ ਮਾਰ ਕੇ ਮਾਰਤਾ ਸੀ, ਉਹਨੇ ਖੇਤਾਂ 'ਚ ਪਸ਼ੂ ਕੱਢਣ ਨੂੰ ਆਖਿਆ ਸੀ, ਤਾਂ ਪਰ ਉਹ ਤੋਂ ਵੀ ਵੱਡੀ ਗੱਲ ਇਹ ਹੈ ਕਿ ਨਿਹੰਗ ਸਿੰਘਾਂ ਜਿਹੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਜਿਹੜੀਆਂ ਅਖਵਾਉਂਦੀਆਂ ਨੇ ਹੁਣ, ਮਤਲਬ ਕਿ ਹਾਂ ਅਸੀਂ ਉਹੀ ਲਾਡਲੀਆਂ ਫੌਜਾਂ, ਉਹ ਹੁਣ ਘੋੜਿਆਂ ਤੋਂ ਗਊਆਂ ਤੇ ਆ ਗਏ। ਬਿਲਕੁਲ, ਇਹ ਵੀ ਆਪਣੇ ਆਪ ਸਵਾਲ ਹੈ ਕਿ ਇਹ ਗਊਆਂ ਦੀ ਰਾਜਨੀਤੀ ਕਿਹਨੂੰ ਸੂਟ ਆਉਂਦੀ ਹੈ, ਇਹ ਵੀ ਸਮਝਣ ਦੀ ਲੋੜ ਹੈ ਕਿ ਕੀ ਉਹਦੇ ਪਿੱਛੇ ਵੀ ਕੋਈ ਰਾਜਨੀਤਿਕ ਕਾਰਨ ਤਾਂ ਨੀ ਟਕਰਾਵ ਦੇ। ਸਵਾਲ ਇਹ ਸਿਰਫ ਡੇਰਾ ਬਿਆਸ ਜਾਂ ਨਿਹੰਗ ਸੰਗਠਨ ਤਰਨਾ ਦਲ ਦੇ ਵਿੱਚ ਟਕਰਾਵ ਨਹੀਂ, ਕੀ ਹਰ ਘਟਨਾ ਦੇ ਪਿੱਛੇ ਕੋਈ ਰਾਜਨੀਤਿਕ ਕਾਰਨ ਹੈ? ਖਾਸ ਕਰ ਪੰਜਾਬ ਦੇ ਵਿੱਚ ਇਹੋ ਜਿਹੀ ਰਾਜਨੀਤਿਕ ਦਖਲ ਜਾਂ ਰਾਜਨੀਤਿਕ ਸਪੇਸ ਲੱਭ ਰਹੀ ਹੈ ਇੱਕ ਨਵੀਂ
ਪੰਜਾਬ ਚ ਆ ਕੇ ਚੌਥਾ ਬਦਲ ਬਣਨ ਲਈ ਜਿਹੜੀ ਕਰ ਰਹੀ ਹੈ ਕਿ ਉਧਰੋਂ ਜਾਂ ਕਿਸੇ ਹੋਰ ਧਿਰ ਵੱਲੋਂ ਕਿਸੇ ਹੋਰ ਧਿਰ ਨੂੰ ਸੂਟ ਤਾਂ ਨੀ ਕਰਦਾ ਇਸ ਮਸਲੇ ਸੋਚਣ ਦੀ ਲੋੜ ਇਹ ਉਸੇ ਤਰ੍ਹਾਂ ਦਾ ਜਿਵੇਂ ਆਪਾਂ ਸਾਈ ਭਾਈਚਾਰੇ ਵਾਲਾ ਮਸਲਾ ਵਿਚਾਰ ਕੱਢਿਆ ਤੇ ਉਸੇ ਤਰ੍ਹਾਂ ਹੀ ਹੈ ਇਹ ਬਿਲਕੁਲ ਹੈ ਆਪਣੇ ਸਕੂਲਾਂ ਦੇ ਵਿੱਚ ਵੀ ਅਸੀਂ ਉਹ ਦੌਰ ਦੇਖਿਆ ਜਦੋਂ ਆਪਣੇ ਆਪ ਨੂੰ ਲੜਲੀਆਂ ਫੌਜਾਂ ਦੇ ਹਵਾਲੇ ਨਾਲ ਆ ਕੇ ਪਿੰਡਾਂ ਦੇ ਖੇਤ ਉਜਾੜਨੇ ਪਸ਼ੂ ਵਾੜ ਦੇਣੇ ਉੱਥੇ ਸਕੂਲਾਂ ਦੇ ਵਿੱਚ ਆ ਕੇ ਬੰਨ ਦੇਣੇ ਘੋੜੇ ਸੋ ਸਕੂਲਾਂ ਦੀ ਬਾਗਬਾਨੀ ਉਜਾੜ ਦੇਣੀ ਸੋ ਇਸ ਲਈ ਉਸ ਮਸਲੇ ਤੇ ਵੀ ਇਹਨਾਂ ਜਥੇਬੰਦੀਆਂ ਨੂੰ ਸੋਚਣਾ ਪੈਣਾ ਕਿ ਅਸੀਂ ਲੋਕਾਂ ਦੇ ਮਨ ਜਿੱਤਣੇ ਨੇ ਲੋਕਾਂ ਦੇ ਹੱਕਾਂ ਲਈ ਲੜਨਾ ਹੈ ਜਾਂ ਫਿਰ ਮਤਲਬ ਕਿ ਆਪਣੇ ਆਪ ਦਾ ਅਕਸ ਥੱਲੇ ਕਰਨਾ ਇਸ ਮਸਲੇ ਤੇ ਵਿਚਾਰਨਾ ਪੈਣਾ ਪਰ ਮੈਨੂੰ ਲੱਗਦਾ ਜੀ ਕਿ ਇਹਨੂੰ ਧਰਮ ਨਾ ਵਾਧੂ ਨਾ ਇਸ ਕਰਕੇ ਇਸ ਪੱਖ ਤੋਂ ਵਿਚਾਰਨ ਦੀ ਲੋੜ ਹੈ ਪੰਜਾਬ ਨੂੰ ਕਿ ਦੋਨੋਂ ਧੁਰਾਂ ਜਿਹੜੀਆਂ ਆਹਮਣੇ ਸਾਹਮਣੇ ਨੇ ਇੱਕ ਤੋਂ ਲੋਕ ਬੜੇ ਤੰਗ ਨੇ ਕਿ ਖੇਤਾਂ ਪਿੰਡਾਂ 'ਚ ਆ ਕੇ ਭਰੀਆਂ ਫਸਲਾਂ ਨੁਕਸਾਨ ਕਰਦੇ ਆ ਹਜ਼ਾਰਾਂ ਹੀ ਗਈਆਂ ਲੈ ਕੇ ਸੜਕਾਂ ਬਲੋਕ ਰਹਿੰਦੀਆਂ ਨੇ ਪਿੰਡ ਪਿੰਡ ਤੁਰੇ ਫਿਰਦੇ ਆ ਜੇ ਦੂਜਾ ਇਹ ਵੀ ਗੱਲ ਸੋਚਣ ਵਾਲੀ ਕਿ ਦੂਜਾ ਜਿਹੜਾ ਤਾਂ ਸੌਮੀ ਨਾਲ ਜਿਹੜਾ ਡੇਰੇ ਦੀ ਸਿਚੁਏਸ਼ਨ ਹੈ ਉੱਥੇ ਵੀ ਹਜ਼ਾਰਾਂ ਏਕੜਾਂ ਜ਼ਮੀਨ ਮੱਲੀ ਹੈ ਜੀ ਦੱਬੀ ਪਿੰਡਾਂ ਦੇ ਪਿੰਡ ਪਰੇਸ਼ਾਨ ਨੇ ਉਸ ਗੱਲ ਤੋਂ ਵੀ ਸਰਕਾਰ ਕੋਲ ਇੱਛਾ ਸ਼ਕਤੀ ਹੈ ਜੀ ਕਿਸੇ ਕੋਲ ਵੀ ਕਿ ਇਹਨਾਂ ਮੁੱਦਿਆਂ ਨੂੰ ਸਹੀ ਤੌਰ ਤੇ ਸਰਕਾਰ ਕੋਲ ਜੇ ਇੱਛਾ ਸ਼ਕਤੀ ਹੁੰਦੀ ਤਾਂ ਚੰਡੀਗੜ੍ਹ ਤੋਂ ਜਿਹੜਾ ਨਵਾਂ ਰੋਡ ਨਿਕਲਿਆ ਸੀ ਉਹ ਰੋਡ ਸਿੱਧਾ ਨਿਕਲਦਾ ਉਹ ਚ ਮੋੜ ਨਾ ਪਾਉਣਾ ਪੈਂਦਾ ਸੋ ਇਹਨਾਂ ਦੇ ਡੇਰੇ ਉਹਨਾਂ ਪ੍ਰਾਈਮ ਲੋਕੇਸ਼ਨਾਂ ਤੇ ਨੇ ਜਿੱਥੇ ਅਰਬਾਂ ਖਰਬਾਂ ਦੀ ਜਾਇਦਾਦ ਬਣਦੀ ਹੈ ਔਰ ਇਹ ਉਹ ਥਾਵਾਂ ਕਿਵੇਂ ਅਲਾਟ ਹੁੰਦੀਆਂ ਨੇ ਕਿਵੇਂ ਕਬਜ਼ੇ ਚ ਆਉਂਦੀਆਂ ਨੇ ਉਹਦੇ ਨਾਲ ਵੱਡਾ ਸਵਾਲ ਖੜਾ ਹੈ ਕਿ ਡੇਰਾ ਕਿਸ ਭੂਮਿਕਾ ਦੇ ਵਿੱਚ ਹੈ ਡੇਰਾ ਬਿਜ਼ਨਸ ਕਰ ਰਿਹਾ ਕਿ ਸਮਾਜ ਸੇਵਾ ਕਰ ਰਿਹਾ ਸੋ ਇਹ ਕਾਰੋਬਾਰੀ ਹੈ ਇਹ ਤਾਂ ਰਾਮਦੇਵ ਨਾਲੋਂ ਵੀ ਮਤਲਬ ਕਿ ਉੱਪਰ ਵਾਲਾ ਕਾਰੋਬਾਰ ਹੋ ਗਿਆ ਨਾ ਮੇਰੀ ਦੁਕਾਨ ਉਹ ਕੱਲੀ ਕਰਿਆਨੇ ਦੀ ਦੁਕਾਨ ਕਰਦੇ ਹੋ ਤੁਸੀਂ ਜ਼ਮੀਨਾਂ ਦੇ ਸੌਦੇ ਕਰਦੇ ਹੋ ਤੁਸੀਂ ਪ੍ਰਾਪਰਟੀ ਡੀਲਰ ਹੋ ਫਿਰ ਸੋ ਇਸ ਲਈ ਇਹ ਵੱਡੀ ਉਦਾਹਰਨ ਹੈ ਜੇਕਰ ਕਿਸੇ ਨੂੰ ਧਿਆਨ ਚ ਹੋਵੇ ਤਾਂ ਮੋਹਾਲੀ ਆ ਕੇ ਦੇਖ ਸਕਦੇ ਕਿ ਕਿਵੇਂ ਮੋੜ ਪਾਉਣਾ ਪੈ ਰਿਹਾ ਪਿਆ ਸੀਗਾ ਡੇਰੇ ਦੀ ਉਸ ਕਰਨ ਸੋ ਇਹ ਇਹੀ ਹੈ ਕਿੰਨੇ ਪਿੰਡਾਂ 'ਚ ਥਾਵਾਂ ਨੇ ਕਿ ਉਹ ਕਿੱਥੇ ਕਿੱਥੇ ਆ ਕੇ ਚੁਣੀਆਂ ਥਾਵਾਂ ਅੱਜ ਉਹ ਬਾਜ਼ਾਰਾਂ ਵਿੱਚ ਨੇ ਅੱਜ ਉਹ ਸ਼ਹਿਰਾਂ ਵਿੱਚ ਨੇ ਤੇ ਉਦੋਂ ਬਾਅਦ ਫਿਰ ਨਵੀਂ ਥਾਂ ਜਿੱਥੇ ਕਿਤੇ ਉਹ ਰਮੀ ਉਸਾਰੀ ਹੁੰਦੀ ਹੈ ਉੱਥੇ ਪਹਿਲਾਂ ਡੇਰੇ ਦੀਆਂ ਕੰਧਾਂ ਖੜੀਆਂ ਹੁੰਦੀਆਂ ਨੇ ਤੇ ਫਿਰ ਉਹ ਡੇਰਾ ਆਪਣੇ ਮਤਲਬ ਕਿ ਆਪਣੇ ਉਸ ਦਿਨ ਲਈ ਕੰਮ ਕਰੂਗਾ ਜਿਸ ਦਿਨ ਜੇ ਐਤਵਾਰ ਨੂੰ ਫੰਕਸ਼ਨ ਆ ਤਾਂ ਐਤਵਾਰ ਨੂੰ ਕਿਸੇ ਦਿਨ ਹੋਰ ਫੰਕਸ਼ਨ ਆ ਉਸ ਦਿਨ ਉਹ ਤੋਂ ਬਿਨਾਂ ਤੁਸੀਂ ਉਸ ਡੇਰੇ 'ਚ ਪਾਣੀ ਵੀ ਮੰਗ ਲਓ ਤੁਹਾਨੂੰ ਨੀ ਪਿਲਾਉਂਦੇ ਤੁਹਾਨੂੰ ਬੂਹਾਂ ਨੀ ਖੋਲਦੇ ਉੱਥੇ ਜਿੰਨੇ ਥਾਵਾਂ ਸ਼ਹਿਰਾਂ 'ਚ ਬਣੇ ਨੇ ਕੋਈ ਗੱਡੀ ਖੜਾ ਜਾਵੇ ਤਾਂ ਉਹਦੀ ਗੱਡੀ ਨੀ ਖੜੀ ਕਰਨ ਦਿੱਤੀ ਫਿਰ ਉਹ ਸਮਾਜ ਲਈ ਕਾਹਦਾ ਹੋਇਆ ਕੰਮ ਜੇ ਕਿਸੇ ਲੋਕਾਂ ਦੇ ਔਖਾਈ 'ਚ ਕੰਮ ਵੀ ਨੀ ਆਉਣਾ ਸੀ ਸੋ ਇਸ ਲਈ ਬੇਸ਼ੱਕ ਉੱਥੇ ਚੰਗਾ ਬਹੁਤ ਕੁਛ ਹੁੰਦਾ ਅਸੀਂ ਨੀ ਕਹਿੰਦੇ ਕਿ ਡੇਰੇ 'ਚ ਇਕੱਲੇ ਇਸੇ ਡੇਰੇ ਜਾਂ ਬਾਕੀ ਡੇਰਿਆਂ 'ਚ ਚੰਗਾ ਬਹੁਤ ਕੁਛ ਲੋਕਾਂ ਨੂੰ ਸਿਹਤ ਨਸ਼ਿਆਂ ਤੋਂ ਬਚਾ ਲੋਕਾਂ ਨੂੰ ਲੜਾਈ ਝਗੜਿਆਂ ਤੋਂ ਸੁਨੇਹਾ ਪਰ ਜਿਹੜਾ ਪੈਰਲਰ ਇੱਕ ਨਵਾਂ ਤੁਸੀਂ ਬਿਜ਼ਨਸ ਖੜਾ ਕਰਦੇ ਹੋ ਉਹ ਤੇ ਸੋਚਣ ਦੀ ਲੋੜ ਹੈ ਕਿ ਇਹ ਡੇਰਿਆਂ ਦੀ ਭੂਮਿਕਾ ਹੈ ਜਾਂ ਇਹ ਧਾਰਮਿਕ ਸੰਗਠਨਾਂ ਦੀ ਭੂਮਿਕਾ ਹੈ ਜਾਂ ਇਹ ਸਮਾਜ ਨੂੰ ਚੇਤਨ ਕਰਨ ਵਾਲੀਆਂ ਧਿਰਾਂ ਦੇ ਇਹ ਕੰਮ ਨੇ ਸੋ ਇਸ ਮਸਲੇ ਤੇ ਵੀ ਗੌਰ ਕਰਨ ਦੀ ਲੋੜ ਹੈ ਜੀ ਭਾਜੀ ਅੱਜ ਤੋਂ 7 ਸਾਲ ਪਹਿਲਾਂ ਮੈਂ ਰਿਪੋਰਟ ਕੀਤੀ ਕਿਸੇ ਵੀ ਇਤਿਹਾਸਕ ਗੁਰਦੁਆਰੇ ਤੋਂ ਬਾਹਰ ਨਿਕਲੋ ਤਾਂ ਬਾਹਰ ਨਿਕਲਣਿਆਂ ਨੂੰ ਤੁਹਾਨੂੰ ਖੂਬਸੂਰਤ ਡੇਰਾ ਨਜ਼ਰ ਆਉਂਦਾ ਜੀ ਤੁਹਾਨੂੰ ਲੱਗਦਾ ਜੀ ਕਿ ਆਉਂਦੀਆਂ ਨਸਲਾਂ ਇਹ ਭਰਮ ਚ ਪੈਣਗੀਆਂ ਕਿ ਕਿਹੜੇ ਸਥਾਨ ਹੈ ਕਿੱਥੇ ਅਸੀਂ ਮੱਥਾ ਟੇਕਣਾ ਤੇ ਕਿੱਥੇ ਨਾਲੇ ਖੋਲ ਮੱਥਾ ਟੇਕਣਾ ਭਾਜੀ ਤੁਸੀਂ ਆਨੰਦਪੁਰ ਸਾਹਿਬ ਜਾਓ ਖਾਲਸੇ ਦੀ ਜਨਮ ਭੂਮੀ ਜਿੱਥੋਂ ਖਾਲਸਾ ਪੰਥ ਦੀ ਨੀਂਹ ਰੱਖ ਹੋਈ ਉੱਥੇ ਤੁਹਾਨੂੰ ਨਿਸ਼ਾਨ ਸਾਹਿਬ ਤੋਂ ਉੱਪਰ ਡੇਰਿਆਂ ਦੇ ਝੰਡੇ ਦਿਖਣਗੇ ਸੋ ਇਹ ਭਰਮ ਪਾ ਦਿੱਤਾ ਗਿਆ ਹੁਣ ਅਸੀਂ ਬਹੁਤ ਗਾਂ ਲੰਘ ਚੁੱਕੇ ਹਾਂ ਹੁਣ ਪਿਛਾਂ ਮੁੜਨਾ ਬਹੁਤ ਔਖਾ ਹੈ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਬਰਾਬਰ ਰੱਖ ਕੇ ਡੇਰਿਆਂ ਦੇ ਬਾਬੇ ਆਪਣੇ ਆਪ ਨੂੰ ਮੱਥਾ ਟਿਕਾਉਂਦੇ ਨੇ ਤੇ ਗੱਲ ਅਸੀਂ ਸ਼ਬਦ ਗੁਰੂ ਦੀ ਕਰਦੇ ਹਾਂ ਇਸ ਲਈ ਇਸ ਮਸਲੇ 'ਚ ਅਸੀਂ ਉਸ ਬਾਹਮਣਵਾਦ ਵਾਲੇ ਪਖੰਡਵਾਦ 'ਚੋਂ ਨਹੀਂ ਨਿਕਲੇ ਅਸੀਂ ਉਸ ਪਖੰਡਵਾਦ ਨੂੰ ਹੋਰ ਤਕੜਾ ਹੋ ਕੇ ਅਪਣਾ ਲਿਆ ਬਾਬਾ ਨਾਨਕ ਜਿਹੜੇ 'ਚੋਂ ਕੱਢ ਰਿਹਾ ਸੀ ਅਸੀਂ ਤਾਂ ਉਹ ਤੋਂ ਹੋਰ ਗਾਹਾਂ ਵੱਧ ਗਏ ਹਾਂ ਸੋ ਇਸ ਲਈ ਇਹ ਬਾਹਮਣਵਾਦ ਇਕੱਲੇ ਬਾਹਮਣਾਂ ਦੇ ਘਰੇ ਜੰਮਣ ਦਾ ਮਤਲਬ ਨਹੀਂ ਹੈ ਇਹ ਬਾਹਮਣਵਾਦ ਪਖੰਡਵਾਦ ਹੈ ਜਿਹੜਾ ਬੰਦਾ ਜਿਹਦੀ ਕਿਰਤ ਕਰਦਾ ਉਸਨੂੰ ਉਸ ਕਾਰਜ ਵੱਖੋ ਜਾਣਿਆ ਜਾਂਦਾ ਸੀ ਪਹਿਲਾਂ ਸਾਡੀ ਜਿਹੜੀ ਬੱਬਰ ਵੰਡ ਸੀ ਉਹ ਕੰਮ ਦੀ ਵੰਡ ਸੀ ਸੋ ਇਸ ਲਈ ਜਿਹੜਾ ਬੰਦਾ ਜਿਹੇ ਜੇ ਤੁਸੀਂ ਕਰਮ ਕਰੋਗੇ ਜੇ ਤੁਸੀਂ ਹੁਣ ਸਿੱਖੀ ਤੇ ਹੋ ਕੇ ਤੁਸੀਂ ਉਹ ਸਾਰੇ ਰੂਪ ਚ ਆ ਕੇ ਵੀ ਜੇਕਰ ਤੁਸੀਂ ਬਾਹਮਣਵਾਦ ਨੂੰ ਅਪਣਾਉਂਦੇ ਹੋ ਤਾਂ ਇਹੀ ਬਾਹਮਣਵਾਦ ਹੈ ਇਹਦਾ ਮਤਲਬ ਸਿਰਫ ਬਾਹਮਣ ਹੋਣਾ ਹੀ ਨਹੀਂ ਹੁੰਦਾ ਸੋ ਚੀਜ਼ਾਂ ਡੇਰਾਬਾਦ ਕਿਤੇ ਨਾ ਕਿਤੇ ਸਾਡੇ ਗੁਰੂ ਘਰਾਂ ਨੂੰ ਸਾਡੇ ਸਾਂਝੀ ਵਾਲਤਾ ਨੂੰ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਕਿਨਾਰੇ ਕਰਕੇ ਆਪਣੇ ਆਪ ਦੇ ਪ੍ਰਚਾਰ ਦੇ ਵੱਲ ਜਿਹੜਾ ਵਧਿਆ ਉਹਦੇ ਉੱਤੇ ਸਿੱਖ ਸੰਗਠਨਾਂ ਨੂੰ ਵਿਸ਼ਵਾਸ ਔਰ ਹਰ ਕੌਮ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਔਰ ਇਹ ਜੋ ਉਹ ਨਹੀਂ ਕਰ ਸਕੇ ਇੰਨੇ ਸਾਲਾਂ 100 ਸਾਲ ਰਾਜ ਕਰਨ ਤੋਂ ਬਾਅਦ ਪੰਜਾਬ ਤੇ ਇਹ ਆਪਣੇ ਹੀ ਲੀਡਰਾਂ ਨੇ ਕਰ ਵਿਖਾਇਆ ਜੀ ਕਿ ਜਿਹੜੀ ਇੱਕ ਵੰਡ ਕਰ ਦਿੱਤੀ ਥਾਂ ਥਾਂ ਜਿਹੜਾ ਇੱਕ ਡੇਰਾਵਾਦ ਨੂੰ
ਜਿਹੜਾ ਜਿਹੜਾ ਪਣ ਚੁੱਕਾ ਔਰ ਜਿਹਨਾਂ ਨੂੰ ਇੱਕ ਇਹ ਕਹਿ ਲਓ ਕਿ ਇੱਕ ਮਾਨਤਾ ਦਿੱਤੀਆਂ ਗਈਆਂ ਕਿ ਉਹਨਾਂ ਨੂੰ ਉੱਥੇ ਵੋਟ ਲੈਣ ਲਈ ਗਏ ਜਾਣਾ ਜਿਹੜਾ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਜੀ ਦੁੱਖ ਭਰੀ ਗੱਲ ਹੈ ਔਰ ਪੰਜਾਬ ਇਹ ਚੁੱਕ ਵੀ ਉਭਰੇਗਾ ਇਹ ਹਰ ਹਰ ਕਿਸੇ ਲਈ ਚਿੰਤਾ ਦਾ ਵਿਸ਼ਾ ਜੀ ਹੁਣ ਗੱਲ ਕਰ ਅਕਾਲੀ ਦਲ ਦਾ ਇਹਦੇ ਵਿੱਚ ਵੱਡਾ ਰੋਲ ਹੈ ਵੱਡਾ ਬਿਲਕੁਲ 100% ਕੋਈ ਰੋਲ ਕੋਈ ਸ਼ੱਕ ਨੀ ਔਰ ਆਪਾਂ ਵੀ ਤੁਸੀਂ ਵੀ ਜਾਂ ਆਪਣੇ ਸਰੋਤੇ ਵੀ ਇਸ ਗੱਲ ਨੂੰ ਬਖੂਬੀ ਜਾਣਦੇ ਹੋਣਗੇ ਕਿ ਅਸੀਂ ਆਪਾਂ ਉਹਨਾਂ ਜਥੇਦਾਰਾਂ ਨੂੰ ਵੀ ਦੇਖਿਆ ਜਿਹੜੇ ਡੇਰਿਆਂ ਦੇ ਸਮਾਗਮਾਂ ਚ ਸ਼ਾਮਲ ਹੁੰਦੇ ਰਹੇ ਬਾਹਰ ਜਾ ਕੇ ਡੇਰੇ ਵਾਲੇ ਬਾਬੇ ਜਾਂ ਹੋਰ ਇਹੋ ਜਿਹੇ ਪਖੰਡੀ ਬਾਬੇ ਜਿਹੜੇ ਵਿਦੇਸ਼ਾਂ ਚ ਵੱਸਦੇ ਨੇ ਉਹਨਾਂ ਤੋਂ ਲਿਫਾਫੇ ਲੈਂਦੇ ਰਹੇ ਸਰੋਪੇ ਲੈਂਦੇ ਰਹੇ ਸੋ ਉਹਨਾਂ ਦੀ ਮਹਿਮਾਨ ਨਵਾਜ਼ੀ ਦਾ ਆਨੰਦ ਉਠਾਉਂਦੇ ਰਹੇ ਸੋ ਉਹ ਸਾਰਾ ਰਿਕਾਰਡ ਸਾਹਮਣੇ ਜਨਤਾ ਦੇ ਸਾਹਮਣੇ ਸਾਰਾ ਕੁਛ ਸੋ ਇਸ ਮਸਲੇ ਚ ਜਿਹਨਾਂ ਨੇ ਪਹਿਰੇਦਾਰੀ ਕਰਨੀ ਸੀ ਜਦੋਂ ਉਹੀ ਉਹ ਧਿਰ ਨਾਲ ਖੜਨਗੇ ਤਾਂ ਲੋਕ ਤਾਂ ਭਰਮਾਈ ਜਾਣਗੇ ਨਾ ਫਿਰ ਲੋਕ ਤਾਂ ਲੋਕ ਨੇ ਵਿਚਾਰੇ ਬਿਲਕੁਲ ਜੀ ਤੇ ਹੁਣ ਗੱਲ ਕਰਦੇ ਹਾਂ ਜੀ ਇੱਕ ਪੰਜਾਬ ਸਰਕਾਰ ਕਹਿੰਦੀ ਹੈ ਜੀ ਕਿ ਅਸੀਂ ਭਗਵੰਤ ਮਾਨ ਸਾਹਿਬ ਗਏ ਤੇ ਕਹਿੰਦੇ ਟੋਲ ਬੰਦ ਕਰਿਆ ਕੁਝ ਲੋਕ ਕਹਿੰਦੇ ਨੇ ਜੀ ਕਿ ਸਿਆਸੀ ਡਰਾਮਾ ਹੈ ਉਹ ਤਾਂ ਡੇਟਾਂ ਪਹਿਲਾਂ ਦਿੱਤੀਆਂ ਨੇ ਕਿ ਕਿਹੜੀ ਤਰੀਕ ਨੂੰ ਕਿਹੜਾ ਟੋਲ ਬੰਦ ਹੋ ਜਾਏਗਾ ਕਿਹੜੀ ਜਗ੍ਹਾ ਤੋਂ ਉਹਦੀ ਮਿਆਦ ਪੁੱਗ ਜਾਣੀ ਜੋ ਬੰਦ ਹੋ ਜਾਣਾ ਕੀ ਲੱਗਦਾ ਸਰਕਾਰ ਪੰਜਾਬ ਦੇ ਹੱਥ ਚ ਹੈਗਾ ਟੋਲ ਪਲਾਜ਼ੇ ਬੰਦ ਕਰਨਾ ਦੇਖੋ ਪਹਿਲੀ ਗੱਲ ਤਾਂ ਇਸ ਮਾਮਲੇ ਦੇ ਦੋ ਪਹਿਲੂ ਨੇ ਉਹਨਾਂ ਨੂੰ ਦੋਨਾਂ ਨੂੰ ਸਮਝਣਾ ਪਏਗਾ ਯੈਸ ਪਹਿਲਾ ਪਹਿਲੂ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਅਜਿਹੇ ਟੋਲ ਨੇ ਜਿਹੜੇ ਸਟੇਟ ਰੋਡ ਤੇ ਲੱਗੇ ਹੁੰਦੇ ਨੇ ਜਾਂ ਕਿਸੇ ਪੁਲ ਦੇ ਉੱਤੇ ਲੱਗੇ ਨੇ ਜਾਂ ਕਿਸੇ ਕਿਲੋਮੀਟਰ ਦੇ ਹਿਸਾਬ ਨਾਲ ਲੱਗੇ ਨੇ ਤਾਂ ਉਹਨਾਂ ਦਾ ਤੈਅ ਹੁੰਦਾ ਕਿ ਸਮਾਂ ਦੁਨੀਆ ਤੁਸੀਂ ਇੰਨੀ ਦੇਰ ਚੱਲਣਾ ਇੰਨੇ ਸਾਲ ਚੱਲਣਾ ਇੰਨੀ ਤਰੀਕ ਤੱਕ ਉਹਦੀ ਡੈਡ ਲਾਈਨ ਸੋ ਉਸ ਤਰ੍ਹਾਂ ਇਹਨਾਂ ਦੋਵੇਂ ਟੋਲ ਪਲਾਜ਼ਿਆਂ ਦੀ ਉਸ ਦਿਨ ਡੈਡ ਲਾਈਨ ਸੀ ਇਹਨਾਂ ਦੋਨਾਂ ਟੋਲ ਪਲਾਜ਼ਿਆਂ ਨੇ ਉਸ ਦਿਨ ਖਤਮ ਹੀ ਹੋਣਾ ਸੀ ਉਹਦੇ ਲਈ ਉਹਨਾਂ ਨੇ ਐਪਲੀਕੇਸ਼ਨ ਪਾਈ ਮੁੱਖ ਮੰਤਰੀ ਸਾਹਿਬ ਕੋਲ ਪੰਜਾਬ ਸਰਕਾਰ ਕੋਲ ਕਿ ਜੀ ਕੋਰੋਨਾ ਕਾਲ ਕਰਕੇ ਔਰ ਕਿਸਾਨ ਅੰਦੋਲਨ ਕਰਕੇ ਸਾਨੂੰ ਵੱਡਾ ਘਾਟਾ ਪਿਆ ਸੋ ਇਸ ਲਈ ਸਾਡੀ ਸਮਾਂ ਹੱਦ ਵਧਾਈ ਜਾਵੇ ਠੀਕ ਹੈ ਸੋ ਜੇਕਰ ਸਮਾਂ ਹੱਦ ਨਹੀਂ ਵਧਾਉਣੀ ਸੀ ਪੰਜਾਬ ਸਰਕਾਰ ਉਸਨੂੰ ਮਨਾ ਕਰ ਦਿੰਦੀ ਤੇ ਟੋਲ ਬੰਦ ਹੋ ਜਾਣਾ ਸੀ ਗੱਲ ਖਤਮ ਸੀ ਉਸ ਗੱਲ ਦੀ ਇਹਨਾਂ ਨੂੰ ਸਮਝ ਆਈ ਕਿ ਉਹ ਇਹ ਤਾਂ ਆਪਣੇ ਕੋਲ ਮੌਕਾ ਮਿਲ ਗਿਆ ਕਿ ਆਪਾਂ ਇਹਨੂੰ ਕੈਸ਼ ਕਰੀਏ ਤੇ ਭਗਵੰਤ ਮਾਨ ਜੀ ਨੇ ਸਟੇਜ ਲਗਾਈ ਸਟੇਜ ਲਾ ਕੇ ਐਲਾਨ ਕੀਤਾ ਕਿ ਮੈਂ ਟੋਲ ਚੁਕਾ ਰਿਹਾ ਅੱਜ ਰਾਤ ਤੋਂ ਟੋਲ ਬੰਦ ਨੇ ਸੋ ਭਗਵੰਤ ਮਾਨ ਜੀ ਇਕੱਲੇ ਧੂਰੀ ਤੇ ਸੰਗਰੂਰ ਦੇ ਤਾਂ ਮੁੱਖ ਮੰਤਰੀ ਨਹੀਂ ਹੈਗੇ ਪੂਰੇ ਪੰਜਾਬ ਦੇ ਨੇ ਸੋ ਇਸ ਲਈ ਉਹ ਪੂਰੇ ਪੰਜਾਬ ਦੇ ਉਹਨਾਂ ਨੇ ਖੁਦ ਜੇ ਇਹ ਗੱਲ ਮੰਨਦੇ ਨੇ ਕਿ ਜਦੋਂ ਅਸੀਂ ਰੋਡ ਟੈਕਸ ਦਿੰਦੇ ਹਾਂ ਵੀ ਟੋਲ ਟੈਕਸ ਕਿਉਂ ਤਾਂ ਉਹ ਟੋਲ ਟੈਕਸ ਪੰਜਾਬ ਦੇ ਬਾਕੀ ਥਾਵਾਂ ਤੋਂ ਵੀ ਚੁਕਾ ਸਕਦੇ ਨੇ ਫਿਰ ਸਾਰੇ ਥਾਵਾਂ ਦੇ ਬੰਦ ਦਾ ਐਲਾਨ ਕਰਦੇ ਕਿ ਅੱਜ ਤੋਂ ਹੀ ਚੱਕੋ ਭਾਈ ਘੱਟੋ-ਘੱਟ ਸਟੇਟ ਵਾਲੇ ਦਾ ਚੱਕੋ ਪਰ ਦੂਸਰਾ ਪਹਿਲੂ ਜਿਹੜਾ ਭਗਵੰਤ ਮਾਨ ਇਹ ਪੱਖ ਰੱਖਿਆ ਕਿ ਜੀ ਅਸੀਂ ਵਧਾਇਆ ਨਹੀਂ ਅਸੀਂ ਸਮਾਂ ਵਧਾ ਸਕਦੇ ਸੀ ਅਸੀਂ ਉਹਦੇ ਵਿੱਚੋਂ ਹਿੱਸਾ ਬੱਤੀ ਇਹ ਗੱਲ ਬਿਲਕੁਲ ਦਰੁਸਤ ਹੈ ਪੰਜਾਬ ਚ ਅਜਿਹੇ ਟੋਲ ਪਲਾਜ਼ੇ ਜਿਹਨਾਂ ਦੀ ਸਮਾਂ ਬੀਤ ਜਾਂਦੀ ਸੀ 6-6 ਮਹੀਨੇ ਸਾਲ ਸਾਲ ਉੱਥੇ ਦੇ ਡੀਸੀ ਨਾਲ ਮਿਲ ਕੇ ਉੱਥੇ ਦੇ ਅਧਿਕਾਰੀਆਂ ਨਾਲ ਮਿਲ ਕੇ ਉੱਥੇ ਦੇ MLA ਨਾਲ ਮਿਲ ਕੇ ਉੱਥੇ ਦੇ ਮੰਤਰੀਆਂ ਨਾਲ ਮਿਲ ਕੇ ਚੱਲਦੇ ਰਹੇ ਕੁਰਾਲੀ ਵਾਲਾ ਟੋਲ ਪਲਾਜ਼ਾ ਪੁਲ ਦੇ ਵਾਲਾ ਇਹਦੀ ਉਦਾਹਰਣ ਹੈ ਆਮ ਆਦਮੀ ਪਾਰਟੀ ਚ ਅੱਜਕੱਲ MLA ਨੇ ਦਿਨੇਸ਼ ਚੱਡਾ ਹੋਰੀ ਉਹਨਾਂ ਨੇ ਲੜ ਕੇ ਉਹ ਬੰਦ ਕਰਾਇਆ ਹੋਰ ਕਿੰਨੇ ਉੱਥੇ ਦੀਆਂ ਸੰਗਠਨਾਂ ਨੇ ਲੜ ਕੇ ਬੰਦ ਕਰਾਇਆ ਉੱਥੇ ਦੇ ਅਧਿਕਾਰੀ ਅਫਸਰ ਮੰਤਰੀ ਸੰਤਰੀ ਖਾਂਦੇ ਰਹੇ ਚੋ ਕਮਿਸ਼ਨ ਸੋ ਇਹ ਵੀ ਇੱਕ ਪਹਿਲੂ ਹੈ ਪਹਿਲਿਆਂ ਨੇ ਐਂ ਵੀ ਲੁੱਟਿਆ ਲੋਕਾਂ ਨੂੰ ਸੋ ਇੱਥੇ ਮਤਲਬ ਕੀ ਹੈ ਇਹਨਾਂ ਨੇ ਉਹਨੂੰ ਰਾਜਨੀਤਿਕ ਤੌਰ ਤੇ ਦੂਜੀ ਤਰ੍ਹਾਂ ਆਪਣਾ ਫਾਇਦਾ ਲੈਣ ਲਈ ਪਚਾਰਿਆ ਔਰ ਅਗਲੇ ਸਾਲ ਦੇ ਵਿੱਚ ਤਿੰਨ ਇਸੇ ਸਾਲ ਚ ਤਿੰਨ ਹੋਰ ਬੰਦ ਹੋ ਰਹੇ ਨੇ ਹੈ 23 ਦੇ ਵਿੱਚ 6 ਦੇ ਕਰੀਬ ਟੋਲ ਪਲਾਜ਼ਿਆਂ ਦਾ ਸਮਾਂ ਹੱਦ ਹੈ 24 ਚ 2 ਦੇ ਕਰੀਬ ਹੈ ਕੁੱਲ 24 ਤੱਕ ਜਾਂਦੇ ਜਾਂਦੇ 12-13 ਟੋਲ ਪਲਾਜ਼ੇ ਨੇ ਜਿਨ੍ਹਾਂ ਦਾ ਸਮਾਂ ਹੱਦ ਹੈ ਕਿ ਉਹ ਨਿਸ਼ਚਿਤ ਡੇਟ ਹੈ ਉਹ ਬੰਦ ਹੋਣੇ ਹੀ ਹੋਣੇ ਨੇ ਸੋ ਇਸ ਲਈ ਉਹਦਾ ਰਾਜਨੀਤਿਕ ਲਾਹਾ ਲੈਣ ਦੀ ਭਗਵੰਤ ਮਾਨ ਉਹਨਾਂ ਨੇ ਜ਼ਰੂਰ ਕੋਸ਼ਿਸ਼ ਕੀਤੀ ਹੈ ਪਰ ਬਾਕੀਆਂ ਵਾਂਗ ਪੈਸਾ ਖਾਣ ਦੀ ਕੋਸ਼ਿਸ਼ ਨਹੀਂ ਕੀਤੀ ਬਾਕੀਆਂ ਦੇ ਸਮਿਆਂ ਦੇ ਵਿੱਚ ਪੈਸੇ ਵਾਲੀ ਮਲਾਈ ਵੀ ਖਾਧੀ ਹੈ ਸਾਰਿਆਂ ਨੇ ਟੋਲ ਪਲਾਜ਼ੇ ਦੀ ਆੜ ਚੱਲਦੇ ਅੱਜ ਵੀ ਔਰ ਸਮਾਂ ਵਧਾਉਣ ਦੇ ਨਾਂ ਤੇ ਵੀ ਸੋ ਇਸ ਲਈ ਇਹਦੇ ਦੋਵੇਂ ਪੱਖ ਨੇ ਜਨਾਬ ਬਿਲਕੁਲ ਠੀਕ ਹੈ ਜੀ ਤੇ ਹੁਣ ਗੱਲ ਕਰਦੇ ਹਾਂ ਜੀ ਕਿ ਜਿਹੜਾ ਜਿਹੜਾ ਪੰਜਾਬ ਦੇ ਵਿੱਚ ਇਸ ਵਕਤ ਕਰਪਸ਼ਨ ਦੇ ਖਿਲਾਫ਼ ਮੁਹਿੰਮ ਵਿੱਢੀ ਹੈ ਜੀ ਜ਼ਮਾਨਤ ਮਿਲ ਗਈ ਧਰਮਸੋਤ ਨੂੰ ਜ਼ਮਾਨਤ ਮਿਲ ਗਈ ਗਿੱਲ ਦੀਆਂ ਸਾਹਿਬ ਦੇ ਭਤੀਜੇ ਨੂੰ ਇਹ ਕੋਈ ਸੈਟਬੈਕ ਦੀ ਤਰ੍ਹਾਂ ਵੇਖਦੇ ਹੋ ਤੁਸੀਂ ਕਿ ਜਾਂ ਇੱਕ ਕਾਨੂੰਨੀ ਪ੍ਰਕਿਰਿਆ ਦਾ ਹਿੱਸਾ ਹੈ ਜੀ ਨਹੀਂ ਦੇਖੋ ਇਹ ਕਾਨੂੰਨੀ ਪ੍ਰਕਿਰਿਆ ਦਾ ਹਿੱਸਾ ਹੈ ਜੀ ਲਗਾਤਾਰ ਲੜੀ ਚੱਲੀ ਜਾਣੀ ਹੈ ਉਹ ਲੜੀ ਬੰਬ ਆਉਂਦੇ ਹੁੰਦੇ ਸੀ ਮੁਰਗਾ ਛਾਪ ਪਟਾਕੇ ਹੈ ਨਾ ਕਰੀ ਜਾਂਦੇ ਇੱਕ ਤੋਂ ਬਾਅਦ ਇੱਕ ਇਕੱਠਿਆਂ ਨੂੰ ਅੱਗ ਲਾ ਦੋ ਜੇ ਇਕੱਲਾ ਇਕੱਲਾ ਕਰੂੰਗਾ ਥੋੜੀ ਦੇਰ ਬਾਅਦ ਫਿਰ ਉਹ ਕਰਦਾ ਉਹਨਾਂ ਕੁ ਧਮਾਕਾ ਸੋ ਇਸ ਲਈ ਬੁਲਟ ਬੰਬ ਤਾਂ ਨਹੀਂ ਹੈਗੇ ਇਹ ਲੜੀ ਬੰਬ ਹੀ ਚੱਲਣੇ ਮੁਰਗਾ ਛਾਪ ਪਟਾਕੇ ਹੀ ਨੇ ਸੋ ਇਸ ਲਈ ਅੱਜ ਇੱਕ ਦੀ ਹੋ ਗਈ ਜਵਾਬ ਤੇ ਕੱਲ ਨੂੰ ਅਗਲੇ ਦੂਏ ਦੀ ਕਾਰਵਾਈ ਹੋ ਜੂਗੀ ਸੋ ਇਸ ਲਈ ਲਗਾਤਾਰ ਚੱਲੀ ਜਾਣਾ ਇਸ ਨੂੰ ਇਸ ਨਜ਼ਰੀ ਤੋਂ ਦੇਖਣੀ ਲੋੜ ਨਹੀਂ ਪਰ ਆਮ ਆਦਮੀ ਪਾਰਟੀ ਹੁਣ ਖੁਦ ਕਾਸੇ ਮਸਲਿਆਂ ਚ ਸਵਾਲਾਂ ਦੇ ਘੇਰੇ ਚ ਆ ਗਈ ਹੈ ਖਾਸ ਕਰਕੇ ਅੱਜ SYR ਵਾਲਾ ਮਾਮਲਾ ਉਹਦੇ ਲਈ ਵੱਡੀ ਮਸੀਬਤ ਬਣ ਜਾਣਾ ਬਿਲਕੁਲ ਉਸ ਨੂੰ ਇਸ ਗੱਲ ਦੇ ਉੱਤੇ ਗੌਰ ਕਰਨਾ ਪਏਗਾ ਕਿਉਂਕਿ ਕੱਲ ਨੂੰ 7 ਤਰੀਕ ਹੈ ਤੇ ਕੱਲ ਨੂੰ ਅਰਵਿੰਦ ਕੇਜਰੀਵਾਲ ਜੀ 2 ਦਿਨ ਦੇ ਰੋਡ ਸ਼ੋਅ ਕਰਨ ਜਾ ਰਹੇ ਨੇ
रोड शो पैरल उन्होंने तो सोचा सी कि मैं राहुल गांधी के बराबर एक रोड शो करांगा ते उस ढंग नाल मेरी नवी चर्चा छिड़ेगी ताकि मीडिया मैनू कवर करेगा, पर इस मामले ने उन्होंने मुसीबत खड़ी कर दी है कि कल जो हरियाणा चो निकलणगे ते उस मसले ते हुण सुप्रीम कोर्ट ने जिवें हदायत की है भगवंत मान होरां दी सरकार नूं कि 22 महीने खंड च जवाब दिओ तुसीं इहदे बारे की करना की नहीं करना, ते उस मसले ते हुण औखा हो जाणा भगवंत मान जी होरां नूं कि उह किवें इस मसले का हल करनगे, क्योंकि सुप्रीम कोर्ट ने तो सीधा कह दिता कि भाई एक महीने के अंदर अंदर सानू जवाब दिओ ते इस मामले च दोए सूबियां दीआं सरकारां नूं बिठाओ ते उहदे विच गल करो कि किवें मसला हल होना। इसलिए कल नूं जदों उत्थों हरियाणा चों निकलणगे जेकर उहनूं पंजाब च आम आदमी पार्टी की सरकार है और भगवंत मान जो यह सवाल आना कि भाई तुम महीना चिट्ठी का जवाब ही क्यों नहीं दिता, एस वाई एल मामले से चुप क्यों सी भगवंत मान, दिल्ली कारण, केजरीवाल कारण, हरियाणा कारण, सो इस मसले से उन्होंने वखरा करना, पंजाब चुन किनू फड़ना किनू नहीं फड़ना आ मसला नवा उन्हों के गल पैन वाला है, ताजी मुसीबत उन्होंने वड्डी हो जा रही है। और इस तरह उधर जिहड़ा छापे वाला मामला जो ने होर मुसीबत बढ़ा दी है भगवंत मान ते केजरीवाल सरकार की, पंजाब के मतलब के एक्साइज पॉलिसी के अधिकारियों के घरे छापा पै रहा है, उस छापा वो पंचकूले च रहिंदे कोठियां च भी पिया, चंडीगढ़ च भी पै रहे हैं, होर सूबे च पिया, तो उत्थे पंजाब च भी पिया, सो इस तो मतलब के साफ है कि कितना ना कितने भगवंत मान सरकार भी हुण निशाने ते है और वो किहड़े पहलुआं तों आ इह समझण दी लोड़ सारिआं नूं पता है, सो चाहे पंजाब हरियाणा हाई कोर्ट वल्लों कोई चिट्ठी आ रही है ते चाहे उधरों सुप्रीम कोर्ट वल्लों आ रही है, दोवे पासे उहनां दे उत्ते हुण एक नवे सवाल खड़े ने, चाहे वो ईडी राही छापे आ रहे हैं चाहे सीबीआई से छापे आ रहे हैं, सो भगवंत मान की सरकार अपने भी कई मसले च घिरदी नजर आ रही है। बसों वाला मामला उन्हों का फ्लॉप शो होकर साबित रह गया, जिहड़ा कैनेडियन लोगों की बसा चलिया एक महीने छबा निकल गई खाली बसा, वो लोग फिर बसा बुके नहीं हो रही, सवारियां चढ़ने लिए तीन तीन घंटे बुक कराने की कोशिश कर दी, ऑनलाइन बुकिंग नहीं होती, तो कंडक्टर साहब कहते मैं ले जा नहीं सकता क्योंकि जी बुकिंग ऑनलाइन ही होनी है, तो बसा खाली जा रही, लोग फिर कोई प्राइवेट बसा जिम्मा कटा रहे हैं, सो इस मसले सरकार नवे सवालों से लगातार करती जा रही है, सो भगवंत मान उन्होंने उस राजनीति के पंजाब के इन्होंने पहलुओं वाल भी सोचना पैना। बिल्कुल जी, तो हुण गल करदे आ कि अर्शदीप नौजवान खेडदा जी पंजाब दा, उन्हें बड़े वधिया डैथ ऑर्डर ओवर किए और पर जिहड़ा जी कुछ फिर उन्हें गेम दे विच आस जताती, पर एक कैच उहदा जिहड़ा जिहनूं लैके बड़ा ट्रोल होया और देश ध्रोहता कहता गया जी खालिस्तानी है, क्या गया पाकिस्तान तो ट्रोल होया, फिर पता लगा जी कि नहीं कुछ जिहड़े इंडिया दे जिहड़ी उह कहे जी खास तरह की एक टीम बैठी जिहड़ी इहो जिहे कम्मां लई पता नहीं को गवर्नमेंट दी जिहड़ा जी गवर्नमेंट दा ब्लैसिंग हैगियां कि नहीं हैगियां, पर ट्रोल बुरी तरह करदी है, सो वो भी कहिंदे जी इहदे विच हिस्सेपति उहनां दी भी हैगी है, की है जी सिचुएशन कुल मिला के? देखो बिल्कुल अर्शदीप होरां नूं जिस ढंग नाल कल ट्रोल कीता गया उहदे विचों इक गल साफ समझ आउंदी आ कि किते ना किते साडे लोक जां सरकारां जां राजनीतिक पार्टियां इस कदर वर्ग वंड ते आ गई कि वह चाहदियां ने कि हुण असीं खेडदे मैदान नूं भी राजनीतिक अखाड़ा बना लीए, सो उसे दे विचों एक कवायद हुंदी पैदा हुंदी नजर आ रही है। तुहानूं याद होएगा कि अपने पिंडां दे विच जदों टूरनामेंट हुंदे हुंदे सी कबड्डी दे है ना खास करके, तद मैदान दे गब्बे एक पीपा ते एक पानी वाला प्लास्टिक का डब्बा जरूर हुंदा सी ते उह पीपे चों सारे ही पानी पींदे सी, खिडारी भी रैफरी भी देखण वाले भी पी लैंदे सी, सो इसलिए उत्थे कोई नहीं पुछदा सी कि भाई किहड़े पिंड तों आया किहड़ी जात तों है किहड़ा गोत है किहड़ा मल, पर इत्थे हुण इस मैदान तक उह इस लई लियाए कि भाई हाँ जी चलो मैं एक सवाल अपने दर्शकां नाल सांझा कर लैणा कि जेकर किसे हवाले नाल सुणिया जावे ते कि सवाल यह है कि जेकर लगदा है कि हाँ देश ध्रोही है साडा खिडारी मतलब अर्शदीप, तां फिर देश ध्रोहियां की टीम हैगी है जी अपने कोल तक ना अर्शदीप क्यों फिर, सो सारी खालसानियां की टीम बना लैण, एक जिन्हें भी हुण तक मैच होए पाकिस्तान नाल उहनां मैचां दे विच जिन्हें भी कदे कैच छड्या, जिन्हें भी कदे ओवरथ्रो गलत किया, जिहतों कदे चौका नहीं रुकिया है, जिहदी कदे पहली ओ बॉल ते छक्का पिया, जिहड़ा पहली ओ बॉल ते आउट होया, जिहतों रन आउट होया नहीं, जिहड़ा आप रन आउट हो गया, इहनां सारे खिडारियों की एक लिस्ट बनाओ और फिर उन्होंने सारे खिडारियों की एक खालसानिया की टीम बना लो, भाई वो सारे खालसानी ने, मतलब सिर्फ इस तों एक गल साफ समझ आउंदी आ कि जेकर किसी होर भाईचारे नाल संबंधित खिलाड़ी मतलब कि कोई कताही करे फिर वो गलत, जेकर जेकर मतलब कि घट गिणतियां भाईचारे च कोई करे फिर वो देश ध्रोही। असीं इत्थे इसे खेड मैदान च देखिया कि शाइना मिर्जा नूं लैके सवाल उठते रहे ने,
ਅਸੀਂ ਇਹ ਵੀ ਦੇਖਿਆ ਕਿ ਲੋਕ ਪੀ ਵੀ ਸਿੱਧੂ ਦੇ ਬਾਰੇ ਵੀ ਇਕੱਠਾ ਕਰਦੇ ਰਹੇ ਨੇ ਹਿਸਾਬ ਕਿਤਾਬ ਉਹਦਾ, ਇੱਥੋਂ ਤੱਕ ਕਿ ਪਿਛਲੇ ਦਿਨਾਂ ਚ ਪਠਾਨ ਬ੍ਰਦਰਸ ਨੂੰ ਲੈ ਕੇ ਸਵਾਲ ਹੁੰਦੇ ਰਹੇ ਨੇ। ਇਹੀ ਨੀ ਗਾ, ਇਹ ਤੋਂ ਬਿਨਾਂ ਵੀ ਮਤਲਬ ਕਿ ਕਿੰਨੇ ਹੀ ਅਜਿਹੇ ਖਿਡਾਰੀ ਨੇ ਜਿਹਨਾਂ ਨੂੰ ਲੈ ਕੇ ਸਵਾਲ ਚਰਚਾ ਚ ਰਹੇ ਨੇ, ਖਾਸ ਕਰ ਪਿਛਲੇ ਦਿਨਾਂ ਚ ਇੱਕ ਬੱਚੀ ਦੀ ਰੇਸ ਨੂੰ ਲੈ ਕੇ ਉਹ ਕਹਿੰਦੇ ਜੀ ਦਲਿਤ ਕੁੜੀ ਹੈ ਜੀ, ਇਸ ਲਈ ਅਸੀਂ ਉਹਨੂੰ ਗਾਲਾਂ ਕੱਢਣ ਦਾ ਵੀ ਹੱਕ ਰੱਖਦੇ ਹਾਂ। ਸੋ ਜਿਹੜਾ ਆਹ ਕਲਚਰ ਸਾਡੇ ਨਵਾਂ ਪੈਦਾ ਹੋਇਆ, ਇਸ ਨੇ ਕਿਤੇ ਦੱਸਿਆ ਕਿ ਭਾਈ ਇਹ ਸਿਰਫ ਤੇ ਸਿਰਫ ਇੱਕ ਰੰਗ ਦਾ ਜਿਹੜਾ ਦੇਸ਼ ਰੰਗਣ ਦੀ ਕਵਾਇਦਾ, ਇਹ ਉਹਦੀ ਕੋਸ਼ਿਸ਼ ਆ। ਉਸ ਦੇ ਲਈ ਹੁਣ ਖੇਡ ਮੈਦਾਨ ਨੂੰ ਵੀ ਇਹਨਾਂ ਨੇ ਛੱਡਿਆ ਨੀਗਾ। ਸੋ ਇਸ ਲਈ ਅਰਸ਼ਦੀਪ ਦੇ ਨਾਲ ਪੰਜਾਬ ਵੀ ਖੜਾ ਜੀ, ਅਰਸ਼ਦੀਪ ਦੇ ਨਾਲ ਉਹਦਾ ਭਾਈਚਾਰਾ ਵੀ ਖੜਾ, ਅਰਸ਼ਦੀਪ ਦੇ ਨਾਲ ਉਹਦਾ ਸੂਬਾ ਵੀ ਖੜਾ, ਅਰਸ਼ਦੀਪ ਦੇ ਨਾਲ ਖਿਡਾਰੀ ਜਗਤ ਵੀ ਖੜਾ, ਔਰ ਰਾਜਨੀਤਿਕ ਲੀਡਰਾਂ ਨੂੰ ਵੀ ਮਜਬੂਰੀ ਬਸ ਬੋਲਣਾ ਪੈ ਰਿਹਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਥੈਂਕ ਯੂ ਵੈਰੀ ਮੱਚ ਜੀ।